ਨੂੰ ਪਤਾ ਲੱਗਿਆ ਵੀ ਇੰਗਲਿਸ਼ ਮੀਡੀਅਮ ਹੋਣਾ ਚਾਹੀਦਾ ਸੀ, ਅਸੀਂ ਸ਼ੁਭਦਾ ਇੰਗਲਿਸ਼ ਨੂੰ ਇੰਗਲਿਸ਼ ਮੀਡੀਅਮ ਰੱਖਤਾ। ਉਹਨੇ ਉਹ ਵੀ ਵਿਚਾਰੇ ਨੇ ਆਪਦਾ ਕੀਤਾ ਉਸ ਹਿਸਾਬ ਨਾਲ। ਫਿਰ ਅਸੀਂ ਨੋਨ ਮੈਡੀਕਲ ਕਰਵਾਇਆ, ਉਹ ਵੀ ਉਹਨੇ ਵਿਚਾਰਾ ਆਪਦਾ ਟਾਰਗੇਟ ਜਿਹੜਾ ਪਾਸ ਕੀਤਾ। ਫਿਰ ਅਸੀਂ ਉਹਨੂੰ ਡਿਗਰੀ ਕਰਵਾਈ, ਉਹ ਵੀ ਕੀਤੀ। ਫਿਰ ਅਸੀਂ ਉਹਨੂੰ ਕੈਨੇਡਾ ਜਾਣ ਵਾਸਤੇ ਕਿਹਾ ਵੀ ਤੂੰ ਵਗ ਜਾ, ਉੱਥੇ ਇੱਥੇ ਕੁਛ ਨਹੀਂ ਹੈਗਾ। ਕਹਿੰਦਾ ਮੈਂ ਤੁਹਾਡੀ ਖੁਸ਼ੀ ਲਈ ਜਾ ਰਿਹਾ, ਪਰ ਮੇਰਾ ਜਾਣ ਨੂੰ ਤਾਂ ਮੇਰਾ ਦਿਲ ਨਹੀਂ ਕਰਦਾ। ਉਹ ਜੋ ਕੰਮ ਵੀ ਕਰਦਾ ਸੀ ਸਾਡੀ ਖੁਸ਼ੀ ਵਾਸਤੇ ਕਰਦਾ ਸੀ। 2016 ਦੇ ਵਿੱਚ, ਦਸੰਬਰ 2016 ਦੇ ਵਿੱਚ ਗਿਆ 17 ਉੱਥੇ ਰਿਹਾ, 3 ਮਾਰਚ 2018 ਨੂੰ ਸਾਡੇ ਕੋਲ ਵਾਪਸ ਇੰਡੀਆ ਆ ਗਿਆ ਟੂਰ ਨਾਲ। ਉਸ ਸਮੇਂ ਉਹਦੇ 1900 ਸੀਗੇ ਇੰਡੀਆ ਦੇ ਵਿੱਚ, ਦਿੱਲੀ ਚੰਡੀਗੜ੍ਹ ਨੋਇਡਾ 1900 ਨੂੰ ਦੇਖ ਕੇ ਫਿਰ ਤੁਹਾਨੂੰ ਦੱਸੋ ਵੀ ਉਹ ਕਿਸੇ ਡਾਕਟਰ ਨੂੰ ਤਾਂ ਮਿਰਚਾਂ ਲੱਗਣੀਆਂ ਨਹੀਂ, ਲੱਗਣੀਆਂ ਤਾਂ ਨਾਲ ਦੇ ਮੀਲ ਡਾਲੇ ਨੂੰ ਲੱਗਣਗੀਆਂ। ਉਸ ਟਾਈਮ ਕੀ ਕੀਤਾ ਇਹਨਾਂ ਨੇ 10-15 ਜਣਿਆਂ ਨੇ ਰਲ ਕੇ ਸ਼ੁਭ ਤੇ ਕੰਪਲੇਂਟ ਦਿੱਤੀ ਵੀ ਇਹ ਤਾਂ ਜੀ ਗੰਨਾ ਵਾਲੇ ਗਾਣੇ ਗਾਉਂਦਾ, ਵੀ ਮਤਲਬ ਵੀ ਚੱਲਦਾ ਵੀ ਇਹਨੂੰ ਦਬਲੋ ਇੱਥੇ। ਅਸੀਂ ਵੀ ਸਾਡੇ ਵੀ ਇੱਥੇ ਬਥੇਰਾ SSP ਤੱਕ ਸਾਹਿਬ ਤੱਕ ਵੀ ਗਏ ਵੀ ਇਹਨਾਂ ਦੀ ਟਿਮਰੀ ਟਾਈਟ ਰੱਖੋ, ਵੀ ਥੋੜ੍ਹਾ ਜਿਹਾ ਜ਼ਿਆਦਾ ਜਾਈ ਜਾਂਦਾ। ਉਸ ਦਿਨ ਮੈਨੂੰ ਸ਼ੁਭਦੀਪ ਨੇ ਰਾਤ ਨੂੰ ਆ ਕੇ ਦੱਸਿਆ ਮੈਨੂੰ, ਕਹਿੰਦਾ ਤੁਹਾਡਾ ਇਹ ਫੈਸਲਾ ਵੀ ਮੇਰੇ ਹੱਕ 'ਚ ਗਿਆ ਕੈਨੇਡਾ ਭੇਜਣ ਵਾਲਾ। ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ? ਮੈਨੂੰ ਕਹਿੰਦਾ ਅੱਗੇ, ਕਹਿੰਦਾ ਮੰਮੀ ਮੇਰੇ 'ਤੇ ਕਿਸੇ ਨੇ ਕੰਪਲੇਂਟ ਪਾਈ ਹੈ ਸਿੰਗਰਾਂ ਨੇ ਰਲ ਕੇ ਵੀ ਇਹ ਤਾਂ ਇਹਨੂੰ ਦੱਬੋ ਅਤੇ ਇਹ ਤਾਂ ਹਥਿਆਰ ਵਾਲੇ ਗਾਣੇ ਗਾਉਂਦਾ। ਇਹ ਫੈਸਲਾ ਮੇਰੇ ਫੇਵਰ 'ਚ ਤਾਂ ਗਿਆ, ਕਹਿੰਦਾ ਜੇ ਮੈਂ ਕੈਨੇਡਾ ਗਿਆ ਤਾਂ ਮੈਨੂੰ ਉੱਥੇ ਜਾ ਕੇ ਕਾਮਯਾਬੀ ਮਿਲੀ, ਹੋ ਸਕਦਾ ਜੇ ਮੈਂ ਆਪਦੀ ਅੜੀ 'ਤੇ ਮੈਂ ਇੰਡੀਆ ਰਹਿ ਜਾਂਦਾ ਤਾਂ ਮਾਂ ਮੈਨੂੰ ਇੰਨੀ ਕਾਮਯਾਬ ਨਹੀਂ ਹੋਣ ਦਿੰਦੀ ਸੀ। ਹੈ ਤਾਂ ਇਹ ਇਨਵੈਸਟੀਗੇਸ਼ਨ ਦਾ ਹਿੱਸਾ, ਮੈਂ ਗੱਲਾਂ ਕਰਨੀਆਂ ਤਾਂ ਨਹੀਂ ਚਾਹੁੰਦੀ ਸੀ, ਪਰ ਫਿਰ ਵੀ ਹੁਣ ਕੋਈ ਆਸ ਤਾਂ ਹੈ ਹੀ ਨਹੀਂ। ਨਾਲੇ ਜੇ ਸਾਨੂੰ ਕੋਈ ਮਾੜਾ ਮੋਟਾ ਇਨਸਾਫ ਦੇ ਵੀ ਦੇਣਗੇ ਫਿਰ ਸ਼ੁਭਦੀਪ ਕਹਿੰਦਾ ਵਾਪਸ ਆ ਜਾਊਗਾ। ਇਹਨਾਂ ਨੇ ਉਦੋਂ ਤੋਂ ਮੇਰੇ ਬੱਚੇ ਦਾ ਪਿੱਛਾ ਕੀਤਾ ਹੋਇਆ ਸੀ ਸਾਰਿਆਂ ਨੇ। ਫਿਰ ਸੱਚ ਉਹਨੇ ਮੈਨੂੰ ਇਹ ਵੀ ਕਿਹਾ, ਕਹਿੰਦਾ ਦੁੱਖ ਦੀ ਗੱਲ ਇਹ ਹੈ ਵੀ ਆਪਣੇ ਹਲਕੇ ਦਾ ਸਿੰਗਰ ਦੇ ਕਹਿੰਦਾ ਸਾਰਿਆਂ ਤੋਂ ਪਹਿਲਾਂ ਸਾਈਨ ਕੀਤੇ ਹੋਏ ਸੀ ਉਹਦੀ। ਮੈਂ ਆਖਿਆ ਕੌਣ ਸੀ ਮੈਨੂੰ ਦੱਸਤਾ ਦੇ? ਕਹਿੰਦਾ ਨਾ ਦੱਸਣਾ ਨਹੀਂ ਹੈਗਾ। ਮੈਂ ਉਹਨੂੰ ਇੱਕ ਵਾਰੀ ਕਿਸੇ ਸਿੰਗਰ ਨੇ ਗਾਣਾ ਦੇਣ ਤੋਂ ਵੀ ਮੁੜਿਆ ਸੀਗਾ ਕਿਸੇ ਲਿਖਾਰੀ ਨੇ, ਉਹਦਾ ਵੀ ਉਹਨੇ ਮਰਨੇ ਹੀ ਮਰ ਗਿਆ, ਉਹਨੇ ਨਾਂ ਨਹੀਂ ਲਿਆ। ਉਹਨੂੰ ਬਥੇਰਾ ਕੁਛ ਤੱਕ ਗਏ ਬਾਈ ਦੱਸਦੇ, ਰਾਏ ਕੁੱਟੀ ਨੇ ਕੀਤਾ, ਫਲਾਨੇ ਨੇ ਕੀਤਾ, ਧਮਕੇ ਨੇ ਕੀਤਾ, ਪਰ ਉਹ ਕਹਿੰਦਾ ਨਾ ਮੈਂ ਕਿਸੇ ਦਾ ਨਾਂ ਨਹੀਂ ਲੈਣਾ। ਉਹ ਇਹੋ ਜਿਹੀ ਸ਼ਖਸੀਅਤ ਦਾ ਮਾਲਕ ਸੀ, ਉਹਨੂੰ ਜੇ ਕਿਸੇ ਨਾਲ ਨਫ਼ਰਤ ਸੀ ਨਾ ਉਹਨੂੰ, ਉਹ ਫਿਰ ਵੀ ਨਹੀਂ ਉਹ ਇੱਦਾਂ ਦੀ ਕੋਈ ਗੱਲ ਕਰਦਾ ਸੀ। ਮੈਂ ਆਖਿਆ ਚੱਲ ਤੈਨੂੰ ਪਤਾ ਤਾਂ ਲੱਗਿਆ ਸ਼ੁਕਰ ਹੈ। ਜਿਵੇਂ ਉਹ ਇੱਕ ਗੱਲ 'ਤੇ ਕਹਿੰਦਾ ਹੁੰਦਾ ਸੀ, ਮੇਰਾ ਪਿਓ ਕਹਿੰਦਾ ਹੁੰਦਾ ਸੀ ਜੀ 1 ਕਰੋੜ ਰੁਪਇਆ ਲੱਗ ਕੇ ਕਿਸੇ ਦੇ ਦਿਮਾਗ ਦਾ ਆਪਰੇਸ਼ਨ ਹੋ ਜਾਏਗਾ ਉਹ ਚੰਗਾ ਹੀ ਹੁੰਦਾ, ਉਹਨੂੰ ਬਾਹਲਾ ਨਹੀਂ ਸਮਝਦੇ ਹੁੰਦੇ ਵੀ ਹੁਣ ਉਹ ਬਹੁਤ ਸਮਝਦਾਰ ਹੋ ਗਿਆ ਸੀ, ਸਿਆਣਾ ਹੋ ਗਿਆ ਸੀ। ਇਹ ਚਾਲਾਂ ਤਾਂ ਉਦੋਂ ਦੀਆਂ ਚੱਲ ਰਹੇ ਸੀ, ਪਰ ਜਦੋਂ ਅਸੀਂ ਕਿਰਪਾ ਕਰਤੀ 99 ਜਿਤਾ ਕੇ ਅਸੀਂ ਉੱਥੇ ਉਹਨਾਂ ਦੇ ਬਿਠਾ ਕੇ ਉਹਨਾਂ ਨੂੰ ਰਾਜਗੱਦੀ ਦਿੱਤੀ, ਅਤੇ ਉਹ ਕਾਕੇ ਜਿਹੜੇ ਸ਼ੁਭਦੀਪ ਨੂੰ ਉਹ ਕਰਦੇ ਸੀਗੇ ਉਹਨਾਂ ਨਾਲ ਫੋਟੋਆਂ ਆਉਣ ਲੱਗ ਗਈਆਂ। ਉਹਨਾਂ ਨੇ ਸਾਡਾ ਚਾਕੀ ਜਵਾਬ 2 ਸਾਲਾਂ ਦਾ, 2 ਵੀ ਨਹੀਂ ਹੋਏ ਸੀ ਜੇ ਸਰਕਾਰ ਬਣੀ, ਉਹਨਾਂ ਨੇ ਆਪਣਾ ਜਿਹੜਾ ਸੀਗਾ ਉਹ ਦਿਖਾ ਤਾ। ਫਿਰ ਅਸੀਂ ਹੁਣ ਕਿਵੇਂ ਕਹੀਏ ਇਹਨੂੰ ਵੀ ਇਹ 'ਚ ਸਿੰਗਰਾਂ ਦਾ ਹੱਥ ਨਹੀਂ ਜਾਂ ਇਹਦੇ 'ਚ ਸਰਕਾਰ ਦਾ ਹੱਥ ਨਹੀਂ, ਇਹ 'ਚ ਕੋਈ ਗੈਂਗਸਟਰਾਂ ਦਾ ਹੱਥ ਨਹੀਂ। ਗੈਂਗਸਟਰ ਤਾਂ ਇਹਨਾਂ ਨੇ ਬਣਾਏ ਬਿਠਾਏ ਹੋਏ ਆ ਵੀ ਅਸੀਂ ਮਰਵਾਇਆ ਕਰਾਂਗੇ ਤਾਂ ਤੁਸੀਂ ਮਾੜੀ ਜਿਹੀ ਜ਼ਿੰਮੇਵਾਰੀ ਲੈ ਲਿਆ ਕਰੋ। ਉਹ ਤਾਂ ਪੈਸੇ ਲੈ ਕੇ ਜਿਹਾ ਜਿਹਾ ਉਹਨਾਂ ਨੇ ਕੰਮ ਕੀਤਾ ਸੀ 5-7 ਜਣਿਆਂ ਨੇ, ਉਹ ਤਾਂ ਚਲੋ ਜੇਲ੍ਹ 'ਚ ਬੈਠੇ ਆ, ਪਰ ਜਿੰਨਾ ਚਿਰ ਇਹ ਮਾਸਟਰਮਾਈਂਡ ਨਹੀਂ ਫੜੇ ਜਾਂਦੇ ਉਹਨਾਂ ਨੇ ਤਾਂ ਆਪਣੇ ਪੰਜਾਬ 'ਚੋਂ ਕਤਲ ਹੋਣੇ ਰੁਕਣੇ, ਕਿਉਂਕਿ ਅੱਗੇ ਨਿਕਲ ਨਹੀਂ ਦਿੰਦਾ ਕੋਈ ਆਪਦੇ 'ਚ ਟੈਲੈਂਟ ਹੁੰਦਾ ਨਹੀਂ ਦੂਜੇ ਨੂੰ, ਅਗਲਾ ਕਹਿੰਦਾ ਵੀ ਇਹਨੂੰ ਆਪਾਂ ਕਿਉਂ ਬਾਹਰ ਮੂਹਰੇ ਹੋਣ ਦਈਏ। ਬਸ ਇਹਨਾਂ ਕਾਰਨਾਂ ਕਰਕੇ ਜਿਹੜਾ ਸ਼ੁਭਦੀਪ ਦਾ ਵਿਚਾਰੇ ਦਾ ਸਾਡੇ ਨੂੰ ਆਪਾਂ ਤੋਂ ਖੋਲਿਆ ਦਰਿੰਦਿਆਂ ਨੇ। ਮੈਂ ਕੋਈ ਸਰਕਾਰ